ਹੋਈ ਜਲੰਧਰ ਜਿੱਤ ਆਮ ਆਦਮੀ ਪਾਰਟੀ ਆਗੂ ਦੇ ਰਹੇ ਵਧਾਈ ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁਨਾਵਾਲਾ ਅੰਮ੍ਰਿਤਪਾਲ ਸਿੰਘ ਬ੍ਰਹਮਪੁਰਾ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਉਹਨਾਂ ਦੱਸਿਆ ਕਿ ਜਲੰਧਰ ਜਿਮਨੀ ਚੋਣਾਂ 'ਚੋਂ ਵੱਡੇ ਪੱਧਰ 'ਤੇ ਆਮ ਆਦਮੀ ਪਾਰਟੀ ਦੀ ਹੋਈ ਜਿੱਤ ਉਹਨਾਂ ਇਹ ਵੀ ਕਿਹਾ ਆਮ ਆਦਮੀ ਪਾਰਟੀ ਨੈਸ਼ਨਲ ਪ੍ਰਧਾਨ ਸ੍ਰੀ ਅਰਵਿੰਦ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਲਕਾ ਖਡੂਰ ਸਾਹਿਬ ਵਿਧਾਇਕ ਆਮ ਆਦਮੀ ਪਾਰਟੀ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਦੇ ਆਦੇਸ਼ਾਂ ਹੇਠ ਸਾਡੀ ਪੂਰੀ ਟੀਮ ਨੇ ਮਿਹਨਤ ਕਰਕੇ ਜਿੱਤ ਹਾਸਲ ਕੀਤੀ। ਪੰਜਾਬ ਵਾਸੀਆਂ, ਇਲਾਕਾ ਨਿਵਾਸੀਆਂ ਅਤੇ ਜਲੰਧਰ ਇਲਾਕੇ ਦੇ ਲੋਕਾਂ ਨੂੰ ਵਧਾਈ ਦਿੰਦੇ ਹੋਏ ਅਤੇ ਉਹਨਾਂ ਦਾ ਧੰਨਵਾਦ ਕਰਦੇ ਹੋਏ ਸਰਦਾਰ ਕਾਰ ਸਿੰਘ ਬ੍ਰਹਮਪੁਰਾ ਆਮ ਆਦਮੀ ਪਾਰਟੀ ਸੀਨੀਅਰ ਵਲੰਟੀਅਰ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਰਨਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਿਹਾਲੀ ਕਲਾਂ, ਸਰਦਾਰ ਕਾਰ ਸਿੰਘ ਬ੍ਰਹਮਪੁਰਾ ਜੀ ਸਿੰਘਾ ਟੀਮ ਅਤੇ ਜਸ ਧੁਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ ਕਿਉਂਕਿ ਸੜਕ 'ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਸਰਦਾਰ ਕਰਨ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ, ਅੱਜ ਤੁਹਾਡੇ ਕੋਲ ਆਉਣ ਦਾ ਮੌਕਾ ਮਿਲਿਆ। ਪਹਿਲਾਂ ਵੀ ਦਰਸ਼ਨ ਤੁਹਾਡੇ ਕਰਦੇ ਰਹੀ ਹੈ। ਆ ਪਿਛਲੇ ਦਿਨੀਂ ਜਿਮਨੀ ਚੋਣਾਂ ਜਲੰਧਰ ਵਿੱਚ ਆਮ ਆਦਮੀ ਪਾਰਟੀ ਨੇ ਬੜੀਆਂ ਵੱਡੀਆਂ ਮੱਲਾਂ ਮਾਰੀਆਂ ਹੈ, ਕਾਂਗਰਸ ਪਾਰਟੀ ਨੂੰ, ਅਕਾਲੀ ਪਾਰਟੀ ਨੂੰ, ਬੀਜੇਪੀ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ ਹੈ। ਦੁਬਾਰਾ ਫਿਰ ਪੰਜਾਬ ਦੇ ਵਿੱਚ ਆਪ ਜੀ ਨੇ ਦੱਸਣਾ ਚਾਹੁੰਦੇ ਸੰਗਤਾਂ ਨੂੰ, ਇਲਾਕਾ ਵਾਸੀ ਪੰਜਾਬੀਆਂ ਨੂੰ। ਦੇਖੋ, ਜਿਹੜੀ ਜਲੰਧਰ ਜਿਮਨੀ ਚੋਣ ਹੋਈ ਆ, ਇਹ ਬੜੀ ਇਤਿਹਾਸਕ ਜਿੱਤ ਕਿਹਾ ਜਾ ਸਕਦਾ ਇਸਨੂੰ, ਕਿਉਂਕਿ ਸਾਰੀਆਂ ਪਾਰਟੀਆਂ ਨੇ ਬੜਾ ਜ਼ੋਰ ਲਾਇਆ ਹੋਇਆ ਸੀ ਔਰ ਇਹਦੇ ਵਿੱਚ ਸਾਡੇ ਕੋਲ ਇੱਕੋ ਮੁੱਦਾ ਸੀ, ਜੇਕਰ ਅਸੀਂ ਕੰਮ ਕੀਤਾ ਸਾਨੂੰ ਵੋਟ ਪਾਓ। ਸਾਡੇ ਕੰਮ 'ਤੇ ਸਾਨੂੰ ਵੋਟ ਪਈ ਆ ਅਤੇ ਜਿਹੜੀਆਂ ਚਲਾਵੀਆਂ ਪਾਰਟੀਆਂ ਸੀ, ਜਿਨ੍ਹਾਂ ਬੜਾ ਕੁਛ ਪੈਸਾ ਵੰਡਿਆ, ਸਾਰੇ ਹਰਬੇ ਵਰਤ ਕੇ ਫੇਰ ਵੀ ਉਹਨਾਂ ਮੂੰਹ ਦੀ ਖਾਣੀ ਪਈ ਆ, ਔਰ ਬਹੁਤ ਤਕੜੀ ਲੀਡ ਨਾਲ ਸਾਡਾ ਕਮੇਟੀ ਜਿੱਤਿਆ ਔਰ ਲੋਕਾਂ ਨੇ ਕੰਮ 'ਤੇ ਮੋਹਰ ਲਾਈ ਆ। ਗਾਂਹ ਵੀ ਸਾਡੀ ਪਾਰਟੀ ਜਿਹੜੀ ਕੰਮ ਨੂੰ ਜ਼ੋਰ ਦੇਵੇਗੀ। ਸਾਡੀ ਪਾਰਟੀ ਗੱਪਾਂ ਮਾਰਨ ਦਾ ਥੁੱਕ ਨਾ ਬੜੇ ਪਕਾਉਣ ਵਾਲੀ ਨਹੀਂ ਗੀ, ਇਹ ਗਰਾਊਂਡ 'ਤੇ ਕੰਮ ਕਰਦੀ ਹੈ। ਸੋ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਨਿਵਾਜਿਆ ਔਰ MP ਸੀਟ ਜਿਤਾ ਕੇ ਜਿਹੜਾ ਪਾਰਲੀਮੈਂਟ ਵਿੱਚ ਐਂਟਰੀ ਮਾਰੀ ਆ, ਇਹਦਾ ਬਹੁਤ ਬਹੁਤ ਧੰਨਵਾਦ ਜਲੰਧਰ ਵਾਸੀਆਂ ਨੂੰ ਔਰ ਉਹਨਾਂ ਨੂੰ ਕਦੇ ਵੀ ਨਿਰਾਸ਼ ਨਹੀਂ ਹੋਣ ਦਿਆਂਗੇ। ਮੈਨੂੰ ਆਪ ਜੀ ਦੀ ਗੱਲ ਤੋਂ ਫਿਰ ਜ਼ਿਆਦਾ ਜੀ, ਆਪ ਜੀ ਦੀ ਪਾਰਟੀ ਨੂੰ ਪਹਿਲਾਂ ਲੋਕਾਂ ਨੇ, ਪੰਜਾਬ ਵਾਸੀਆਂ ਨੇ ਤਰਸਦੇ ਹਾਲਾਤ 'ਤੇ ਜਿਤਾਇਆ ਸੀ, ਅੱਜ ਤੁਹਾਡਾ ਕੰਮ ਵੇਖ ਕੇ ਜਿਤਾਇਆ, ਇਹ ਮੰਨਣਾ ਚਾਹੁੰਦੇ ਹੋ? ਦੇਖੋ, ਜਿਹੜਾ 75-76 ਸਾਲ ਦਾ ਜਿਹੜਾ ਗੈਪ ਹੁੰਦਾ ਬਹੁਤ ਵੱਡਾ ਹੁੰਦਾ, ਲੋਕਾਂ ਦੀ ਸੋਚ ਖੁੰਡੀ ਹੋ ਚੁੱਕੀ ਸੀ ਔਰ ਜਾਤੀ ਤੌਰ 'ਤੇ, ਧਰਮ ਦੇ ਤੌਰ 'ਤੇ ਵੋਟਾਂ ਵੰਡੀਆਂ ਜਾਂਦੀਆਂ ਜੀ, ਲੋਕਾਂ ਨੂੰ ਕਣਕ ਦਾਲ 'ਤੇ ਲਾ ਕੇ ਅਤੇ ਗੁੰਮਰਾਹ ਕਰਕੇ ਵੋਟ ਬੈਂਕ ਤਿਆਰ ਕੀਤਾ ਜਾਂਦਾ ਸੀ। ਸਾਡੀ ਕੇਜਰੀਵਾਲ ਸਾਹਿਬ ਦੀ ਜਿਹੜੀ ਸੋਚ ਆ, ਉਹ ਇੱਕ ਅਲੱਗ ਸੋਚ ਦੇਸ਼ ਵਿੱਚ ਇਨਕਲਾਬ ਲਿਆ ਦਿੱਤਾ ਹੈ। ਸਭ ਤੋਂ ਪਹਿਲਾਂ ਸਾਡੇ ਪੰਜਾਬ ਦੇ ਵਿੱਚ 4 MP ਅਸੀਂ ਦਿੱਤੇ, ਜੋ ਕਿ ਇਸ ਪਾਰਟੀ ਵਾਸਤੇ ਸਭ ਤੋਂ ਪਹਿਲੇ 4 ਸਾਰੇ ਆਲ ਇੰਡੀਆ ਵਿੱਚੋਂ 4 MP ਅਸੀਂ ਦਿੱਤੇ ਸੀ। ਉਸ ਤੋਂ ਸ਼ੁਰੂਆਤ ਹੋਈ, ਉਸ ਤੋਂ ਬਾਅਦ ਅਸੀਂ ਵਿਰੋਧੀ ਧਿਰ ਦੇ ਐਂਟਰੀ ਮਾਰੀ ਦੂਜੀ ਵਾਰੀ ਅਤੇ ਤੀਜੀ ਵਾਰੀ ਅਸੀਂ ਆਪ ਸਰਕਾਰ ਬਣਾ ਲਈ ਆ। ਹੁਣ ਅਸੀਂ 10 ਸਾਲ ਦੇ ਸਾਡੀ ਪਾਰਟੀ ਨੈਸ਼ਨਲ ਪਾਰਟੀ ਬਣ ਚੁੱਕੀ, ਸਭ ਤੋਂ ਵੱਡੀ ਵਧਾਈ ਵਾਲੀ ਗੱਲ ਤਾਂ ਇਹ ਆ ਸਾਡੇ ਵਾਸਤੇ ਕਿ ਸਾਡੀ ਨੈਸ਼ਨਲ ਪਾਰਟੀ ਬਣ ਚੁੱਕੀ ਹੈ। ਇਹ ਬੜੀ ਵੱਡੀ ਕਾਮਯਾਬੀ, 10 ਸਾਲਾਂ ਨੈਸ਼ਨਲ ਪਾਰਟੀ ਬਣ ਜਾਣਾ। ਉਸ ਤੋਂ ਬਾਅਦ ਅਸੀਂ ਹੋਰ ਸਟੇਟਾਂ ਵਿੱਚ ਵੀ ਪੈਰ ਪਸਾ ਰਹੇ ਹਾਂ, ਦਿਨੋਂ ਦਿਨ ਸਾਡੇ ਕੈਂਡੀਡੇਟ ਜਿੱਤ ਰਹੇ ਨੇ। ਇਹ ਅਜੇ ਵੇਖੋ, ਅਸੀਂ ਆਉਣ ਵਾਲੇ ਸਮੇਂ 'ਚ ਪ੍ਰਧਾਨ ਮੰਤਰੀ ਕੁਰਸੀ 'ਤੇ ਵੀ ਕਰਾਂਗੇ। ਅੱਛਾ ਜੀ, ਆਪ ਪੰਜਾਬ ਦੀ ਗੱਲ ਕੀਤੀ, ਪੰਜਾਬ ਵਾਸੀਆਂ ਨੂੰ ਆਪ ਵੱਧ ਤੋਂ ਵੱਧ ਸੁੱਖ ਦੇਣ ਦੀ ਕੋਸ਼ਿਸ਼ ਕਰੋਗੇ, ਜਿਹਨੇ ਦੁਖੀ ਸੀ 75 ਸਾਲਾਂ ਦੇ ਮੁਤਾਬਕ? ਸਭ ਤੋਂ ਪਹਿਲਾਂ ਅਸੀਂ
ਲੋਕਾਂ ਨੇ ਗਰੰਟੀਆਂ ਦਿੱਤੀਆਂ ਸੀ ਉਹ ਅਸੀਂ ਪੂਰੀਆਂ ਕਰਦੇ ਹਾਂ, ਗਰੰਟੀਆਂ ਵੱਧ ਕੇ ਕੰਮ ਕਰ ਰਹੇ ਹਾਂ। ਹੁਣ ਪੀਸੀਐਲ ਰੈਗੂਲੇਟਰੀ ਨੇ ਰੇਟ ਵਧਾ ਦਿੱਤੇ ਆ ਬਿਜਲੀ ਦੇ, ਅਤੇ ਸਾਡੇ ਮਾਨ ਸਾਹਿਬ ਨੇ ਸਭ ਤੋਂ ਪਹਿਲਾਂ ਬਿਆਨ ਦੇ ਦਿੱਤਾ ਕਿ ਜਿਹੜੇ ਰੇਟ ਵਧੇ ਉਹ ਪੰਜਾਬ ਸਰਕਾਰ ਭਰੂਗੀ। ਇਸ ਵਾਸਤੇ ਲੋਕਾਂ ਦੀ ਸਰਕਾਰ ਹੈ, ਜਿਹੜਾ ਖਜ਼ਾਨੇ ਪੈਸਾ ਜਾਂਦਾ ਉਹ ਲੋਕਾਂ ਦਾ ਜਾਂਦਾ, ਲੋਕਾਂ ਵਾਸਤੇ ਹੀ ਜਾਣੀ ਕਿ ਉੱਥੋਂ ਵਾਪਸ ਮੁੜ ਕੇ ਤੁਹਾਡੇ ਘਰਾਂ ਤੱਕ ਪਹੁੰਚਦਾ। ਅੱਗੇ ਜਿਹੜਾ ਖਜ਼ਾਨੇ 'ਚ ਪੈਸਾ ਜਾਂਦਾ ਸੀ ਉਹ 'ਚੋਂ 70-80% ਦੇ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਘਰਾਂ 'ਚ ਚਲਾ ਜਾਂਦਾ ਸੀ, ਕੋਈ ਇਹਨਾਂ ਸੁੱਖ ਸਹੂਲਤਾਂ ਦੇ। ਇਸ ਵਾਸਤੇ ਸਾਡੀ ਪਾਰਟੀ ਇੱਕ ਆਮ ਮਜ਼ਦੂਰ ਵਰਗ ਦੀ ਪਾਰਟੀ ਆ, ਅਤੇ ਅਸੀਂ ਗਰਾਊਂਡ ਲੈਵਲ 'ਤੇ ਕੰਮ ਕਰਦੇ ਹਾਂ, ਗਰਾਊਂਡ ਲੈਵਲ 'ਤੇ ਸੋਚਿਆ ਜਾਂਦਾ। ਫਿਰ ਉਸ ਤੋਂ ਬਾਅਦ ਪਾਣੀ ਦੀ ਸਮੱਸਿਆ ਹੋਈ, ਉਹਦੇ ਵਾਸਤੇ ਮਾਨ ਸਾਹਿਬ ਨੇ ਅੱਜ ਸਾਰੀਆਂ ਨਹਿਰਾਂ ਸਾਫ਼ ਕਰਾ ਕੇ ਪਾਣੀ ਛੱਡਣ ਦਾ ਪ੍ਰੋਗਰਾਮ ਬਣਾ ਲਿਆ। ਇੱਥੋਂ ਤੱਕ ਇੱਕ ਇੱਕ ਇੰਚ ਤੱਕ ਅਸੀਂ ਨਹਿਰੀ ਪਾਣੀ ਪਹੁੰਚਾਵਾਂਗੇ, ਇਸ ਤਰ੍ਹਾਂ ਪੰਜਾਬ ਦੇ ਮਸਲੇ ਹੱਲ ਕਰਾਂਗੇ। ਅੱਛਾ, ਸਰਦਾਰ ਕਰਨ ਸਿੰਘ ਜੀ ਸਾਡੇ ਚੈਨਲ 'ਤੇ ਆਪ ਜੀ ਦੇ ਵਿਚਾਰ ਦਿੱਤੇ, ਜੀ ਸਿੰਘ ਚੈਨਲ 'ਤੇ ਆਪ ਜੀ ਵਿਚਾਰ ਪੈਂਦੇ ਰਹਿੰਦੇ ਨੇ। ਮੈਂ ਪੱਤਰਕਾਰ ਜਸਵੀਰ ਸਿੰਘ ਚੰਗਾ ਹਾਂ, ਆਪ ਜੀ ਦਰਸ਼ਨ ਲਈ ਮੌਕਾ ਲੱਗਾ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। प्यारे दर्शकों, जी सिंघा टीवी चैनल तुहाडा अपना चैनल है, इस नू लाइक कमेंट शेयर करो। जेकर तुसी चैनल ते नवे हो ता इस नू सब्सक्राइब करो अते बैल आइकन दबाउणा ना भुल्लो, ताकि हर आने वाली वीडियो आप जी तक सब तो पहला पहुंच सके। अपने पिंड जा शहर दा कोई भी प्रोग्राम फुल HD लाइव करवाउण संबंधी अते अपने कारोबार दी एड मशहूरी करवाउण संबंधी संपर्क नंबर 9876353 9793 1942।